ਲੋਕ ਸਾਨੂੰ ਪੁੱਛਦੇ ਤੁਸੀਂ ਕਰਦੇ ਕੀ ਹੋ ਸਰਪੰਚ ਦੱਸਣ ਜੋਗਾ ਤਾਂ ਓਏ ਮੈਂ ਦਵਾਈ ਪਵਾ ਕੇ ਆਇਆ ਗਾਲਾਂ ਕੱਢਦੇ ਨੇ ਸਰਪੰਚ ਨੂੰ ਆ ਕੇ ਆ ਇੰਨੇ ਨਹੀਂ ਦੂਸਰੀ ਕਿ ਘਰ ਤੋਂ ਨਿਕਲਦੀ ਆ ਜੀ ਰਾਤ ਨੂੰ ਦਿਨੇ ਬੁਰਾ ਹਾਲ ਮਹਾਰਾਜ ਜੀਰਾ ਪਾਉਣ ਦੀ ਲੋੜ ਨਹੀਂ ਪਹਿਲੀ ਦਾਲ ਚ ਐ ਪਈ ਹੁੰਦੀ ਹੈ ਹਾਲੇ ਦੱਸੋ ਨਹੀਂ ਇੱਕ ਦਾ ਰੈਕ ਕਰੋ ਜਿੱਦਾਂ ਕਰੋ ਨਾ ਜਦੋਂ ਤੁਸੀਂ ਦਵਾਈ ਪਾਉਣੀ ਇੱਕ ਲੱਖ ਰੁਪਏ ਦਾ ਦੇ ਦੇ ਕੰਮ ਕਰੋ ਰਾਤ ਨੂੰ 4 ਵਜੇ ਆਉਣ ਲੈ ਖਾਓ ਫੜੋ ਚਾਰ ਵੀ ਇਹਦੇ ਨੂੰ ਦਵਾਈ ਪਾਉਣ ਤੋਂ ਪਹਿਲਾਂ ਜਿੱਦ ਕੀਤਾ ਜਾਂਦਾ ਹੈ ਠੀਕ ਹੈ ਜੀ ਲੈਟਰ ਨੂੰ ਲੈਟਰ ਆ ਜਾਏ ਕਰੋ ਉਹਨੂੰ ਤੁਸੀਂ ਸੋਚਤ ਵੀ ਕਰਦੇ ਵੀ ਕਾਪੀ ਵੀ ਦੇ ਦੇ ਪੰਚਾਇਤ ਨੂੰ ਕਰ ਦੇ ਦੇਣਾ ਜੀ ਕਾਪੀ ਦਵਾਂਗੇ ਜਦੋਂ ਇੱਕ ਸਰ ਜੀ ਹੋਰ ਕਿ ਸਾਰੇ ਕਿਤਾਬਾਂ ਚ ਇੱਕ ਵਾਰ ਦਵਾਈ ਪਵੇ ਸਾਰੇ ਆ ਚੁੱਕੇ ਕੀ ਪਵੇ ਅਲੱਗ ਅਲੱਗ ਪੈਂਦੀ ਆ ਉੱਥੋਂ ਸੁਸਰੀ ਦੂਜੀ ਜਗ੍ਹਾ ਤੇ ਸਰ ਜੀ ਮੇਰਾ ਪੰਚਾਇਤ दरखास्त ਸਾਰੀ ਸਰਕਾਰ ਦੇ ਇਹ ਮੰਗ ਕਰਦੇ ਵੀ ਸਾਡੇ ਪਿੰਡ ਨੂੰ ਸਾਫ਼ ਸੁਥਰਾ ਬਣਾ ਹਵਾਦਾਰ ਮਿਲੇ ਸੁਸਰੀ ਦਾ ਮਿਲੇ ਪਿੰਡਾਂ ਦੇ ਕੰਮ ਸੜਕਾਂ ਤੋੜੀ ਜਾਂਦੇ ਇਹਨਾਂ ਦੇ ਟਰੱਕ ਅਸੀਂ ਤਾਂ ਇਹ ਪ੍ਰਸਾਦ ਕਹਿੰਦੇ ਵੀ ਸਾਡਾ ਮਾੜਾ ਮੋਟਾ ਪਿੰਡਾਂ ਦਾ ਸੁਧਾਰ ਹੋਵੇ ਭ੍ਰਿਸ਼ਟਾਚਾਰ ਹੋਇਆ ਕਹਿੰਦਾ ਦਵਾਈਆਂ ਨਹੀਂ ਸਹੀ ਪੈ ਰਹੀਆਂ ਦਵਾਈਆਂ ਵਿਕ ਰਹੀਆਂ ਇਹਨਾਂ ਦੀਆਂ ਕੀ ਨਾਮ ਹੈ ਜੀ ਮੇਰਾ ਨਾਮ ਹਰਿੰਦਰ ਸਿੰਘ ਹੈ ਜੀ ਆਪਣਾ ਸਰਪੰਚ ਜੀ ਤੁਸੀਂ ਅੱਜ ਜਿਹੜਾ ਧਰਨਾ ਲਾਇਆ ਹੈ ਕਿਉਂ ਲਾਇਆ ये साढ़े पिंड सुसरी का बहुत ज़्यादा भार सी लोग बीमार हो रहे थे बच्चों को तकलीफ सी दाल रोटी सब्जी बड़ा हाल थी लोग पिंड का उसके संबंध में असं धरना लाया दस दिन पहले अभी दरखास्त भी दी एस डी एम साहब को कोई सुनवाई नहीं हुई पर पिंड के लोगों ने फिर उपाला किया धरना लाया सुनवाई अफसर साहबान आए तो हुई है प्रशासन अधिकारी आया हाँ ये एस एम साहब भेजे एस डी एम साहब ने ਉਸ ਕਰਕੇ ਸਾਡੀ ਸੁਣਵਾਈ ਨਹੀਂ ਹੈ ਪਹਿਲਾਂ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਕੀ ਨਾਮ ਹੈ ਰਵੀਰ ਸਿੰਘ ਸਰਪੰਚ ਉੱਚਾ ਭਾਰ ਦਾ सही टाइम से दवाई नहीं पाते शाम गेट खोल देंगे सुसरी हवा के नाल पिंड घर दाखिल होंगी है बाहर बच्चे बजुर्ग सारे तंग होंगे दाल सब्जियां पैंदी है असी एस डी एम साहब दस दिन पहला दरखास्त भी दी थी पर कोई सुनवाई नहीं हुई अज फिर पिंड वासियों दुखी होकर इकट्ठे होकर धरना लाया इन्होंने स्पैशल लगी थी उन्होंने रोकया गया तो फिर एस एच ओ साहब ने आके सरदार कुनैन सिंह एस एच ओ सदर तो एस एफ ओ एस डी एम साहब ने ड्यूटी लाई थी भी जाके कदम वो सानू विश्वास दवा के कहें भी समय सिर दवाई पवाई जाओ थोड़े चार बंद हाजिरी पाई जाऊगी थोनू नोट्स किया जाऊगा भी अच्छ दवाई पाने चेक कर लो हाँ जी सर जी की नाम अपना तो की कहना चाहोगे कार्ड तार सिंह भट्टिया हाँ जी इतने साड़ी जी मजदूर काम करते हैं लेबर काम करती है इन्हों घट्टो घट्ट 20-25 साल हो गए काम करते हैं ठीक है जी इतने ना कोई बाथरूम आ ना पानी का प्रबंध आ फ्लैशा नहीं गई जो साढ़े मजदूर बाहर फ्लैशा जाते हैं लैटर जाते हैं खेतों च इतने जो किसान ने डांगा लैके पेंदे ने इन्हों कुटते हैं तो मोदी सरकार वालों बार बार जिहड़े तुम जाके देख लो जो चावल के कट्टे ने उन्होंने लिखा हुआ स्वस्थ भारत पर स्वस्थ भारत की ना जी कोई भी चीज़ नहीं किताबा थोड़ा कहीं नहीं मिलेगी ठीक है होर की कहना चाहोगे यही है भी ये तुम अफसर पुछो जाके ये प्रबंध करने ना मजदूरों का जो भी है ठीक है हाँ जी भंबरे जी जो अज के संबंध में कई पिंड के कट्टे हुए वे गिनती की कारण कारण तो पहला दसिया सारे सरपंच साहब ने इस सुसरी की समस्या सी बहुत हुए साढ़े पिंड जिदे मतलब परेशान सी सारी जनता अज फिर बख बख एजेंसिया के जिन्हें भी अधिकारी सी एफ एस ओ साहब वेयर हाउसिंग तो एस डी एम साहब ने उन्हें ड्यूटी लाई थी तो एस एच ओ साहब आए थे कुनैल सिंह जी उन्होंने मौके पर आके साड़ी जी ग्रीव एजेंसी अपनी समस्या सुनी तो वह हल कर मतलब भरोसा दिता भी एक दो दिनों के सारी मतलब पेस्टीसाइड सरकार करके ये समस्या थोड़ी हल की जाऊगी तो लोगों को राहत किन्ने टाइम से कहते भी समस्या हल हो चुकी दो दिन का टाइम दिता जी भी सारे जिन्हें साढ़े ग्राउंड ने 1-2 उन्होंने मतलब पेस्टीसाइड की छिड़काव कर देंगे जो उस तो बाद कोई समस्या आई तो सानू दस्यो तुसीं असीं उहदा हल करांगे इस तो बाद तुहाडा की अगला की प्रोग्राम होगा अगला प्रोग्राम यह है भी जदों यह ग्रीवियंस है जी हल हो जूगी ये फिर ठीक है जे ना हुई तो फिर असीं दोबारा अपना धरना ला सकते हैं दोबारा कोई प्रोटेस्ट कर सकते हैं
ਸਰ ਜਿਹੜਾ ਇਹ ਅੱਜ ਇਕੱਠ ਹੋਇਆ ਜੀ ਲੋਕਾਂ ਵੱਲੋਂ ਇੱਥੇ ਗੋਦਾਮ ਦੇ ਬਾਹਰ ਅਤੇ ਕੀ ਸਮਝੌਤਾ ਹੈ ਕੀ ਤੁਸੀਂ ਕਹਿਣਾ ਚਾਹੋਗੇ ਇਸ ਬਾਰੇ ਜਿਹੜਾ ਗੋਦਾਮ ਦੇ ਬਾਹਰ ਇਕੱਠ ਹੋਇਆ ਸੀਗਾ ਹਾਂਜੀ ਉਹ ਗੋਦਾਮਾਂ ਦੇ ਵਿੱਚ ਜਿਹੜੀ ਸੁਸਰੀ ਪੈਦਾ ਹੋਈ ਹੈ ਹਾਂਜੀ ਪਿੰਡ ਤੱਕ ਚਲੀ ਜਾਂਦੀ ਹੈ ਠੀਕ ਹੈ ਜੀ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਪ੍ਰੀ ਮੌਨਸੂਨ ਅਤੇ ਪੋਸਟ ਮੌਨਸੂਨ ਜਿਹੜੀ ਦਵਾਈ ਪਾਉਣੀ ਬਣਦੀ ਹੈ ਹਾਂਜੀ ਉਹ ਦਵਾਈ ਪੈ ਰਹੀ ਹੈ ਠੀਕ ਹੈ ਪਰ ਲੋਕਾਂ ਦਾ ਇਹ ਸੀਗਾ ਵੀ ਜਿਹੜੀ ਦਵਾਈ ਹੈ ਉਹ ਚੰਗੀ ਤਰ੍ਹਾਂ ਨਹੀਂ ਪੈ ਰਹੀ ਵੀ ਉਹ ਦਵਾਈ ਘੱਟ ਪੈ ਰਹੀ ਹੈ ਜਾਂ ਚੰਗੀ ਤਰ੍ਹਾਂ ਨਹੀਂ ਪੈ ਰਹੀ ਇਸ ਕਰਕੇ ਜਿਹੜੀ ਸੁਸਰੀ ਉਹ ਮਰ ਨਹੀਂ ਰਹੀ ਠੀਕ ਹੈ ਜੀ ਹੁਣ ਸਾਰੇ ਪਿੰਡ ਦੇ ਜਿੰਨੇ ਮੁਤਬਰ ਸਰਪੰਚ ਆਏ ਹੋਏ ਸੀ ਉਹਨਾਂ ਨਾਲ ਬੈਠ ਕੇ ਇਹ ਸਮਝੌਤਾ ਹੋਇਆ ਵੀ ਜਦੋਂ ਇਹਨਾਂ ਨੇ ਵਿਜੇਰ ਫਸਲ ਮਨੇਜ ਸਾਹਿਬ ਦਵਾਈ ਪਾਉਣਗੇ ਤਾਂ ਇਹ ਜਿਹੜੇ ਇਹਨਾਂ ਦੇ ਮੁਤਬਰ ਬੰਦੇ ਨੇ ਸਰਪੰਚ ਨੇ ਇਹਨਾਂ ਦੇ ਅਹੁਦੇਦਾਰ ਨੇ ਉਹਦੇ ਮੌਕੇ 'ਤੇ ਹਾਜ਼ਰ ਰਹਿਣਗੇ ਇਹਨਾਂ ਦੀ ਦੇਖ ਰੇਖ 'ਚ ਦੋ ਤਿੰਨ ਦਿਨ ਦੇ ਵਿੱਚ ਸਾਰੇ ਗੋਦਾਮਾਂ 'ਚ ਦਵਾਈ ਪਾ ਦਿੱਤੀ ਠੀਕ ਹੈ ਸਰ ਇੱਕ ਲੇਬਰ ਦੀ ਵੱਡੀ ਸਮੱਸਿਆ ਇੱਥੇ ਕਹਿੰਦੇ ਬਾਥਰੂਮ ਵਗੈਰਾ ਹੈ ਨਹੀਂ ਗਏ ਜਿਵੇਂ ਇਹਨਾਂ ਨੂੰ ਵੱਡੀ ਪ੍ਰੋਬਲਮ ਆ ਰਹੀ ਹੈ ਜੀ ਲੇਬਰ ਦੇ ਦੱਸਣ ਦੇ ਮੁਤਾਬਕ ਜੀ ਲੇਬਰ ਦੇ ਬਾਥਰੂਮ ਤਾਂ ਬਣੇ ਹੋਏ ਨੇ ਅੱਛਾ ਜੀ ਹੈਗੇ ਨੇ ਜੀ ਬਿਲਕੁਲ ਬਕਾਇਦਾ ਹੈਗੇ ਨੇ ਬਣੇ ਹੋਏ ਨੇ ਬੜੇ ਉਹ ਵੇਅਰ ਹਾਊਸ ਤੇ ਮਨੇ ਸਾਹਿਬ ਨੂੰ ਤੁਸੀਂ ਪੁੱਛੋ ਠੀਕ ਹੈ ਜੀ ਠੀਕ ਹੈ ਜਿਹੜੀ ਦਵਾਈ ਹੈਗੀ ਹੈ ਸਾਰਾ ਪ੍ਰਬੰਧ ਹੈਗਾ ਹਾਂਜੀ ਇੱਕ ਗੌਰਮੈਂਟ ਦੀਆਂ ਇੰਸਟਰਕਸ਼ਨ ਹੁੰਦੀਆਂ ਆ ਕਿ ਅਸੀਂ ਇਸ ਟਾਈਮ ਸਪੈਨ ਦੇ ਵਿੱਚ ਐਕਚੁਅਲੀ ਸਰਕਾਰੀ ਹਦਾਇਤਾਂ ਮੁਤਾਬਕ 6ਵੇਂ ਮਹੀਨੇ ਅਤੇ 9ਵੇਂ ਮਹੀਨੇ ਦਵਾਈ ਪਾਉਂਦੇ ਹਾਂ ਠੀਕ ਆ ਜੀ ਅਤੇ 6ਵੇਂ ਮਹੀਨੇ ਸਾਡੀ ਪੈ ਦਵਾਈ ਪੈ ਗਈ ਸੀਗੀ ਆਹ ਹੁਣ 9ਵਾਂ ਮਹੀਨਾ ਚੱਲ ਰਿਹਾ ਹੈ ਦਵਾਈ ਸਾਡੀ ਪੈ ਰਹੀ ਹੈ ਸਾਡੇ ਇੱਥੇ 9 ਗੋਦਾਮ ਹੈ 9ਾਂ ਦੇ ਵਿੱਚੋਂ 8 ਗੋਦਾਮਾਂ ਕੱਲ੍ਹ ਤੱਕ ਦਵਾਈ ਪੈ ਚੁੱਕੀ ਸੀਗੀ ਠੀਕ ਆ ਜੀ ਇੱਕ ਗੋਦਾਮ ਦੀ ਦਵਾਈ ਸਾਡੀ ਅੱਜ ਸਵੇਰੇ ਸ਼ੁਰੂ ਹੋ ਗਈ ਸੀਗੀ ਬਾਕੀ ਸਾਰੇ ਆਪਣੇ ਐਡਮਿਨਿਸਟ੍ਰੇਸ਼ਨ ਦੇਖ ਆਈ ਹੈ ਆਪਣੇ ਪਤਵੰਤੇ ਪਿੰਡਾਂ ਦੇ ਪਤਵੰਤੇ ਜਿਹੜੇ ਸਰਪੰਚ ਸਾਹਿਬ ਸਾਹਿਬਾਨ ਇਹ ਵੀ ਜਾ ਕੇ ਪੁਸ਼ਟੀ ਕਰ ਰਹੇ ਉਸ ਚੀਜ਼ ਦੀ ਮਤਲਬ ਦਵਾਈ ਪੈ ਰਹੀ ਹੈ ਆਹ ਦੇਖੋ ਮੁੰਡਾ ਦਵਾਈ ਦਿਖਾਵੇ ਇਹ ਦਵਾਈ ਜਾ ਰਹੀ ਹੈ ਠੀਕ ਹੈ ਇਹ ਉੱਥੇ ਹੀ ਜਾ ਰਹੀ ਜਿੱਥੇ ਇੱਕ ਅੱਧੀ ਬੋਤਲ ਹੋਰ ਦੀ ਕਮੀ ਉੱਥੇ ਹੀ ਜਾ ਰਹੀ ਹੈ ਦਵਾਈ ਠੀਕ ਹੈ ਹਾਂਜੀ